ਸਤਿ ਸ਼੍ਰੀ ਅਕਾਲ ਜੀ ਪੰਜਾਬ ਪਲੱਸ ਟੀਵੀ ਦੇਖ ਰਹੇ ਹੋ ਤੁਸੀਂ ਮੈਂ ਆਕਾਂਕਸ਼ਾ ਸੋਢੀ ਆਈ ਹੋਪ ਤੁਸੀਂ ਸਾਰੇ ਚੰਗੇ ਹੋਵੋਗੇ ਤੇ ਜਿਹੜੀਆਂ ਸੱਸਾਂ ਦੇ ਨੂੰਹਾਂ ਇਹ ਵੀਡੀਓਜ਼ ਦੇਖ ਰਹੀਆਂ ਨੇ ਦ ਮੋਸਟ ਅਵੇਟਿਡ ਫਿਲਮ ਦਾ ਰਿਵਿਊ ਲੈ ਕੇ ਤੁਹਾਡੇ ਅੱਗੇ ਹਾਜ਼ਰ ਹਾਂ ਨਹੀਂ ਮੈਂ ਸੱਸ ਕੁੱਟਣੀ ਪਾਰਟ 2 ਜਿਸ ਨੂੰ ਤੁਸੀਂ ਪਹਿਲੀ ਵਾਰੀ ਜਦੋਂ ਇਹ ਫਿਲਮ ਰਿਲੀਜ਼ ਹੋਈ ਸੀ ਬੜਾ ਪਿਆਰ ਦਿੱਤਾ ਸੀ ਸਾਰੇ ਗਮਾ ਪ੍ਰੈਜੈਂਟਸ ਇਨ ਐਸੋਸੀਏਸ਼ਨ ਵਿਦ ਬਨਵੈਤ ਫਿਲਮਸ ਅ ਯੂਟਲੀ ਫਿਲਮ ਰਿਟਨ ਐਂਡ ਡਾਇਰੈਕਟਡ ਬਾਏ ਮੋਹਿਤ ਬਨਵੈਤ ਫੀਚਰਿੰਗ ਮਹਿਤਾਬ ਵਿਰਕ तन्वी नागी निर्मल ऋषि जी अनीता देवगन जी करमजीत अनमोल गुरप्रीत घुग्गी जी निशा बानो जी हारवी संघा अते पंजाबी इंडस्ट्री दे कई होर दिग्गज कलाकार कुछ गैसट अपीयरेंस दे विच ते कुछ स्पैशल अपीयरेंसिस दे विच ले असीं तुहानूं दस दिए कि सानूं इह फिल्म किद्दां दी लगी ते तुहानूं इह फिल्म देखनी चाहीदी है कि नहीं नहीं मैं सस कुटनी 2 इह फिल्म दा सब नूं बहुत इंतजार सी कहानी ਜਿਵੇਂ ਕਿ ਪਹਿਲਾਂ ਵੀ ਅਸੀਂ ਪਾਰਟ 1 ਦੇ ਵਿੱਚ ਵੀ ਦੇਖਿਆ ਸੀਗਾ ਸੱਸ ਅਤੇ ਨੂੰਹ ਦੀ ਨੋਕ ਝੋਕ ਦੀ ਕਹਾਣੀ ਹੈ ਕਨਸੈਪਟ ਤੋਂ ਨਾ ਹਟਦੇ ਹੋਏ ਇਸ ਵਾਰੀ ਕੀ ਡਿਫਰੈਂਟ ਕੀਤਾ ਜਾਵੇ ਇਹੀ ਸੋਚ ਸੀਗੀ ਮੋਹਿਤ ਬਨਵੈਤ ਜੀ ਦੀ ਵੀ ਲੇਕਿਨ ਮੋਹਿਤ ਬਨਵੈਤ ਜੀ ਸਾਡੇ ਦਰਸ਼ਕਾਂ ਦੀ ਅਤੇ ਸਾਡੇ ਮੀਡੀਆ ਦੀ ਉਮੀਦਾਂ 'ਤੇ ਖਰੇ ਉਤਰੇ ਨੇ ਨੂੰਹ ਸੱਸ ਦੀ ਨੋਕ ਝੋਕ ਤੋਂ ਨਾ ਹਟਦੇ ਹੋਏ ਜਿਸ ਤਰੀਕੇ ਨਾਲ ਉਹਨਾਂ ਨੇ ਦੁਬਾਰਾ ਇੱਕ ਨਵਾਂ ਇੱਕ ਫਰੈਸ਼ ਕਾਮੇਡੀ ਇੱਕ ਫਰੈਸ਼ ਕਾਨਸੈਪਟ ਔਰ ਇੱਕ ਫਰੈਸ਼ ਸਿਨੇਮਾ ਸਾਡੇ ਅੱਗੇ ਲਿਆਂਦਾ ਮੈਨੂੰ ਲੱਗਦਾ ਉਹ ਤਾਰੀਫ਼ ਦੇ ਕਾਬਿਲ ਹੈ ਨੂੰਹ ਸੱਸ ਦੀ ਕਾਮੇਡੀ ਨੂੰਹ ਸੱਸ ਦੀ ਨੋਕ ਝੋਕ ਤਾਂ ਹੈ ਹੀ ਹੈ ਲੇਕਿਨ ਸਮਾਜਿਕ ਮੁੱਦਿਆਂ ਦੇ ਉੱਤੇ ਵੀ ਇਹ ਫਿਲਮ ਜਿਹੜੀ ਹੈ ਤੰਜ ਕੱਸਦੀ ਹੈ ਤਨਵੀ ਨਾਗੀ ਜਿਹੜੇ ਨੂੰਹ ਦਾ ਕੈਰੈਕਟਰ ਨਿਭਾ ਰਹੇ ਨੇ ਅਤੇ ਅਨੀਤਾ ਦੇਵਗਨ ਜੀ ਜਿਹੜੇ ਸੱਸ ਦਾ ਅਤੇ ਨਿਸ਼ਾ ਬਾਨੋ ਜੀ ਨਿਭਾ ਰਹੇ ਨੇ ਅਨੀਤਾ ਦੇਵਗਨ ਜੀ ਦੀ ਕੁੜੀ ਦਾ ਕਰਮਜੀਤ ਅਨਮੋਲ ਨਿਭਾ ਰਹੇ ਨੇ ਨਿਸ਼ਾ ਬਾਨੋ ਜੀ ਦੇ ਘਰ ਵਾਲੇ ਦਾ ਕਿਰਦਾਰ ਅਤੇ ਇੱਦਾਂ ਹੀ ਸਾਰੇ ਕਿਰਦਾਰ ਆਪਸ ਦੇ ਵਿੱਚ ਜੁੜੇ ਹੋਏ ਨੇ ਔਰ ਕਹਾਣੀ ਅੱਗੇ ਵੱਧਦੀ ਰਹਿੰਦੀ ਹੈ ਹੁਣ ਨਿਰਮਲ ਰਿਸ਼ੀ ਜੀ ਦਾ ਕਿਰਦਾਰ ਵੀ ਇਸ ਵਾਰੀ ਬਹੁਤ ਹੀ ਡਿਫਰੈਂਟ ਹੈ ਤੁਸੀਂ ਉਹਨਾਂ ਨੂੰ ਅਕਸਰ ਕਾਮੇਡੀ ਕਰਦੇ ਵੀ ਦੇਖਿਆ ਹੈ ਸੀਰੀਅਸ ਕੈਰੈਕਟਰਸ ਕਰਦੇ ਵੀ ਦੇਖਿਆ ਲੇਕਿਨ ਕਦੀ ਵੀ ਉਹਨਾਂ ਨੂੰ ਵਲੋਗਿੰਗ ਕਰਦੇ ਦੇਖਿਆ ਜੇ ਤੁਸੀਂ ਵਲੋਗਿੰਗ ਕਰਦੇ ਦੇਖਣਾ ਚਾਹੁੰਦੇ ਹੋ ਨਾ ਨਿਰਮਲ ਰਿਸ਼ੀ ਜੀ ਨੂੰ ਤਾਂ ਮੈਨੂੰ ਲੱਗਦਾ ਨਹੀਂ ਮੈਂ ਸੱਸ ਕੁੱਟਣੀ 2 ਤਾਂ ਤੁਹਾਨੂੰ ਦੇਖਣੀ ਹੀ ਚਾਹੀਦੀ ਹੈ ਜੈਜ਼ ਦਾ ਦੇਸੀ ਵਲੋਗ ਬਹੁਤ ਹੀ ਕਾਮੇਡੀ ਲੈ ਕੇ ਆਉਂਦਾ ਜਦੋਂ ਜੈਜ਼ ਦਾ ਦੇਸੀ ਵਲੋਗ ਚੈਨਲ ਅਸੀਂ ਨਿਰਮਲ ਰਿਸ਼ੀ ਜੀ ਨੂੰ ਵਲੋਗਿੰਗ ਕਰਦੇ ਦੇਖਾਂਗੇ ਫਿਲਮ ਦੇ ਵਿੱਚ ਅਤੇ ਉਹਦੇ ਨਾਲ ਜਦੋਂ ਟੀਮ ਏ ਅਤੇ ਟੀਮ ਬੀ ਤਨਵੀ ਨਾਗੀ ਜੀ ਦੀ ਟੀਮ ਅਤੇ ਸੱਸ ਦੀ ਟੀਮ ਯਾਨੀ ਕਿ ਅਨੀਤਾ ਦੇਵਗਨ ਜੀ ਦੀ ਟੀਮ ਜਦੋਂ ਅੱਡ ਅੱਡ ਹੋ ਜਾਣਗੀਆਂ ਅਤੇ ਇਹਦੇ ਵਿੱਚ ਕਰਮਜੀਤ ਅਨਮੋਲ ਅਤੇ ਨਿਸ਼ਾ ਬਾਨੋ ਜੀ ਕਿਹਦਾ ਸਾਥ ਦੇਣਗੇ ਨਿਸ਼ਾ ਬਾਨੋ ਜੀ ਸੱਸ ਦਾ ਸਾਥ ਦੇਗੀ ਉਹਨਾਂ ਦੀ ਕੁੜੀ ਜਾਂ ਫਿਰ ਜਿਹੜੇ ਜਵਾਈ ਜੀ ਨੇ ਯਾਨੀ ਕਿ ਕਰਮਜੀਤ ਅਨਮੋਲ ਜੀ ਨੇ ਉਹ ਕਿਹਦਾ ਸਾਥ ਦੇਣਗੇ ਸੋ ਕਹਾਣੀ ਟੀਮ ਏ ਅਤੇ ਟੀਮ ਬੀ ਦੇ ਵਿੱਚ ਕਿੱਦਾਂ ਵੰਡੀ ਜਾਏਗੀ ਫਿਲਮ ਜਿਹੜੀ ਹੈ ਅਗਰ ਮੈਂ ਗੱਲ ਕਰਾਂ ਕਿ ਤੁਹਾਨੂੰ ਦੇਖਣੀ ਚਾਹੀਦੀ ਹੈ ਕਿ ਨਹੀਂ ਅਗਰ ਤੁਸੀਂ ਵੀ ਨੂੰ ਸੱਸ ਦੀ ਕਾਮੇਡੀ ਇੱਕ ਵਾਰੀ ਫਿਰ ਤੋਂ ਇੰਜੋਏ ਕਰਨਾ ਚਾਹੁੰਦੇ ਹੋ ਜਿਹੜੀ ਤੁਸੀਂ ਪਿਛਲੀ ਵਾਰ ਵੀ ਬਹੁਤ ਇੰਜੋਏ ਕੀਤੀ ਸੀ ਅਤੇ ਇਸ ਫਿਲਮ ਨੂੰ ਸਾਬਿਤ ਕੀਤਾ ਸੀ ਸੁਪਰ ਡੂਪਰ ਹਿੱਟ ਤਾਂ ਮੈਨੂੰ ਲੱਗਦਾ ਤੁਹਾਡਾ ਸਿਨੇਮਾ ਘਰਾਂ ਦੇ ਵਿੱਚ ਇਸ ਵਾਰੀ ਵੀ ਆਉਣਾ ਜਿਹੜਾ ਕੀ ਹੈ ਵਰਥ ਰਹੇਗਾ ਜਾਇਜ਼ ਰਹੇਗਾ ਐਂਡ ਤੁਹਾਡੇ ਫੁੱਲ ਪੈਸੇ ਵਸੂਲ ਹੋਣਗੇ ਕਿਉਂਕਿ ਫਿਲਮ ਦੇ ਵਿੱਚ ਕਾਮੇਡੀ ਵੀ ਹੈ ਫਿਲਮ ਦੇ ਵਿੱਚ ਇਸ ਵਾਰੀ ਨਵਾਂ ਜੋ ਕਨਸੈਪਟ ਲਿਆਂਦਾ ਗਿਆ ਜੋ ਬਿਲਕੁਲ ਹਟ ਕੇ ਹੈ ਉਹ ਹੈ ਹੋਰਰ ਕਾਮੇਡੀ ਇਹਦੇ ਵਿੱਚ ਹੋਰਰ ਵੀ ਹੋਏਗਾ ਐਂਡ ਦੇ ਵਿੱਚ ਹੁਣ ਤੁਸੀਂ ਟ੍ਰੇਲਰ ਦੇ ਵਿੱਚ ਵੀ ਦੇਖਿਆ ਹੋਏਗਾ ਨੂੰ ਜਿਹੜੀ ਹੈ ਭੂਤਨੀ ਬਣ ਗਈ ਹੈ ਪਰ ਨੂੰ ਭੂਤਨੀ ਬਣੀ ਕਿਉਂ ਹੈ ਅਤੇ ਨੂੰ ਭੂਤਨੀ ਜਿਵੇਂ ਕਹਿੰਦੇ ਕਿ ਨੂੰ ਮਰੀ ਹੈ ਜਾਂ ਮਰ ਗਈ ਹੈ ਉਹਨੇ ਕਿੰਨੇ ਮਾਰੀ ਇਹਨੂੰ ਇਹ ਵੀ ਤੁਹਾਨੂੰ ਫਿਲਮ ਦੇ ਵਿੱਚ ਹੀ ਜਾ ਕੇ ਦੇਖਣਾ ਪਏਗਾ ਔਰ ਫਿਲਮ ਦੇ ਵਿੱਚ ਨੂੰ ਭੂਤਨੀ ਬਣੀ ਕਿਉਂ ਹੈ ਔਰ ਉਹ ਸਾਰਾ ਜਿਹੜਾ ਕਨਸੈਪਟ ਹੈ ਸਾਰਾ ਪਤਾ ਲੱਗੇਗਾ ਤੁਹਾਨੂੰ 7 ਜੂਨ ਨੂੰ ਸੋ ਫਿਲਮ ਦੇ ਵਿੱਚ ਕਾਮੇਡੀ ਵੀ ਹੈ ਜੀ ਸੱਸ ਨੂੰ ਦਾ ਡਰਾਮਾ ਵੀ ਹੈ ਬਿਲਕੁਲ ਫਰੈਸ਼ ਇੱਕ ਵਾਰੀ ਫਿਰ ਤੋਂ ਸਟੋਰੀ ਹੈ ਸੋਸ਼ਲ ਮੈਸੇਜਿਸ ਵੀ ਹੈ ਸੋ ਇੱਕ ਨਵਾਂ ਦੁਬਾਰਾ ਇੱਕ ਸਾਡੇ ਜਿਹੜੀ ਪਹਿਲਾਂ ਇੱਕ ਸੁਪਰ ਡੁਪਰ ਫਿਲਮ ਰਹੀ ਸੀ ਸੁਪਰ ਡੁਪਰ ਹਿੱਟ ਫਿਲਮ ਰਹੀ ਸੀ ਉਹਦੇ ਉੱਤੇ ਇੱਕ ਰਿਸਕ ਲੈਣਾ ਦੁਬਾਰਾ ਉਹਦਾ ਪਾਰਟ 2 ਬਣਾਉਣਾ ਔਰ ਦਰਸ਼ਕਾਂ ਦੀ ਉਮੀਦਾਂ 'ਤੇ ਖੜ੍ਹੇ ਰਹਿਣਾ ਮੈਨੂੰ ਲੱਗਦਾ ਇਹੀ ਮੋਹਿਤ ਬਨਵੈਤ ਜੀ ਦਾ ਬਹੁਤ ਵੱਡਾ ਜਿਹੜਾ ਉਪਰਾਲਾ ਹੈ ਔਰ ਮਹਿਤਾਬ ਵਿਰਕ ਅਤੇ ਤਨਵੀ ਨਾਗੀ ਜੀ ਨੇ ਜਿਹੜਾ ਅਤੇ ਬਾਕੀ ਜਿੰਨੇ ਵੀ ਸਾਡੀ ਸਟਾਰ ਕਾਸਟ ਇਸ ਫਿਲਮ ਦੇ ਵਿੱਚ ਮੌਜੂਦ ਹੈ ਸਭ ਨੇ ਬਹੁਤ ਸੋਹਣਾ ਕੰਮ ਕੀਤਾ ਤਾਂ ਮੈਨੂੰ ਲੱਗਦਾ 7 ਜੂਨ ਨੂੰ ਤੁਹਾਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਤਾਂ ਦੇਖਣੀ ਚਾਹੀਦੀ ਹੈ ਦੇਖਦੇ ਰਹੋ ਪੰਜਾਬ ਪਲੱਸ ਟੀਵੀ ਸਤਿ ਸ਼੍ਰੀ ਅਕਾਲ